ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਆਪਦੀ ਸੇਵਾ ਵਿੱਚ ਹਾਜ਼ਰ ਹੈ ਪ੍ਰੋਗਰਾਮ ਮੇਰੇ ਸਤਿਗੁਰ ਬੋਲਦੇ। ਪਿੱਛੇ ਅਸੀਂ ਆਪ ਨੂੰ ਗੁਰਦੁਆਰੇ ਆ ਕੇ ਆਪਣਾ ਗੁਰਬਾਣੀ ਪੜ੍ਹਨ ਸੁਣਨ ਦਾ ਉਹਦੇ ਬਾਰੇ ਮਹੱਤਵ ਬਾਰੇ ਦੱਸਿਆ। ਤੋ ਅੱਜ ਮੇਰੇ ਨਾਲ ਬੈਠੇ ਹਨ ਗਿਆਨੀ ਨਿਰਮਲ ਸਿੰਘ ਜੀ। ਅੱਜ ਅਸੀਂ ਆਪ ਵਿਚਾਰ ਕਰਾਂਗੇ ਵੀ ਇਨਸਾਨ ਗੁਰਦੁਆਰੇ ਆਉਂਦਾ ਅਤੇ ਆਪਣੀਆਂ ਕਈ ਕਾਮਨਾ ਲੈ ਕੇ ਆਉਂਦਾ ਅਤੇ ਉਹ ਅਰਦਾਸ ਉਹ ਕਿੱਦਾਂ ਕਰਦਾ, ਕਿੱਦਾਂ ਉਹਨੂੰ ਕਰਨੀ ਚਾਹੀਦੀ ਆ ਅਤੇ ਅਰਦਾਸ ਦੀ ਕੀ ਮਹੱਤਤਾ ਹੈ। ਆਓ ਆਪਾਂ ਗਿਆਨੀ ਜੀ ਤੋਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਅਕਾਲ ਚੈਨਲ ਨੂੰ ਦੇਖਣ ਵਾਲੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ ਅਤੇ ਜੀ ਆਇਆਂ ਨੂੰ। ਆਪਾਂ ਪਿੱਛੇ ਵਿਚਾਰ ਛੱਡੀ ਸੀ ਕਿ ਪੜ੍ਹਨ ਦਾ ਜਿਹੜਾ ਮਹੱਤਵ ਹੈ, ਗੁਰਦੁਆਰਾ ਸਾਹਿਬ ਵਿੱਚ ਜਾ ਕੇ ਕਿਸ ਤਰੀਕੇ ਦੇ ਨਾਲ ਸਾਨੂੰ ਸੇਵਾਵਾਂ ਦਾ ਲਾਭ ਉਠਾਉਣਾ ਚਾਹੀਦਾ ਅਤੇ ਗੁਰਬਾਣੀ ਨੂੰ ਪੜ੍ਹਨ ਦਾ ਸਾਨੂੰ ਕੀ ਲਾਭ ਪ੍ਰਾਪਤ ਹੁੰਦਾ ਜਾਂ ਕੀ ਫਾਇਦਾ ਹੁੰਦਾ, ਇਹਦੇ ਬਾਰੇ ਆਪਾਂ ਵਿਚਾਰ ਕੀਤਾ ਸੀ। ਅਤੇ ਗੁਰੂ ਸਾਹਿਬਾਨਾਂ ਦੇ ਸਿਧਾਂਤਾਂ ਨੂੰ, ਗੁਰੂ ਸਾਹਿਬਾਨਾਂ ਦੀ ਬਾਣੀ ਨੂੰ, ਸ਼ਬਦ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰ ਕੀ ਬੋਲ ਕੇ ਸਾਨੂੰ ਸਮਝਾ ਰਹੇ ਹਨ ਪੜ੍ਹਨ ਦੇ ਬਾਰੇ, ਉਹਦੇ ਲਈ ਆਪਾਂ ਪਿਛਲੀ ਵਾਰੀ ਚਰਚਾ ਕੀਤੀ ਸੀ ਕਿ ਸਿਰਫ ਪੜ੍ਹਨ ਦੇ ਨਾਲ ਗੱਲ ਨਹੀਂ ਬਣਨੀ, ਜਿਤਨੀ ਦੇਰ ਅਸੀਂ ਉਸ ਤੋਂ ਅਗਲੇ ਸਟੈਪ 'ਤੇ ਨਹੀਂ ਪਹੁੰਚਦੇ। ਅੱਛਾ, ਉਸ ਦੇ ਨਾਲ ਜਦੋਂ ਅਸੀਂ ਪੜ੍ਹਦੇ ਹਾਂ ਗੁਰਬਾਣੀ ਨੂੰ ਪੜ੍ਹ ਕੇ, ਅਤੇ ਅਗਲਾ ਸਟੈਪ ਹੈਗਾ ਉਸਨੂੰ ਸਮਝਣਾ। ਹੁਣ ਗੁਰਬਾਣੀ ਦੇ ਵਿੱਚ ਆਪਾਂ ਪਹਿਲਾਂ ਹੀ ਇਹ ਗੱਲ ਕਰ ਚੁੱਕੇ ਹਾਂ ਕਿ ਚਾਰ ਪੰਜ ਵਿਸ਼ੇ ਇਹੋ ਜਿਹੇ ਹਨ ਜਿਨ੍ਹਾਂ ਦੇ ਬਾਰੇ ਵਿੱਚ ਗੁਰਬਾਣੀ ਸੈਂਟਰਲ ਬਿੰਦੂ ਆਪਾਂ ਕਹਿ ਲਈਏ, ਜਿਵੇਂ ਇੱਕ ਸ਼ਬਦ ਦਾ ਰਹਾਓ ਦੀਆਂ ਪੰਕਤੀਆਂ ਜਿਹੜੀਆਂ ਹੁੰਦੀਆਂ ਉਹ ਸ਼ਬਦ ਦਾ ਸੈਂਟਰਲ ਹੁੰਦਾ ਕਿ ਸਾਰੇ ਸ਼ਬਦ ਦਾ ਅਰਥ ਸਾਰ ਕੀ ਹੁੰਦਾ। ਇਸੇ ਤਰ੍ਹਾਂ ਗੁਰਬਾਣੀ ਆਪਾਂ ਇਹ ਗੱਲ ਕਰ ਚੁੱਕੇ ਹਾਂ ਕਿ ਗੁਰਬਾਣੀ ਦੇ ਵਿੱਚ ਜਾਂ ਗੁਰਬਾਣੀ ਦੇ ਰਾਹੀਂ ਸਾਨੂੰ ਸਾਡਾ ਸਤਿਗੁਰੂ ਬੋਲ ਕੇ ਕੀ ਸਮਝਾਉਂਦਾ ਹੈ। ਉਹਦੇ ਵਿੱਚ ਜਿਵੇਂ ਆਪਾਂ ਪਹਿਲੇ ਗੱਲ ਕੀਤੀ ਸੀ ਕਿ ਇੱਕ ਤਾਂ ਹੈ ਕਿ ਉਸ ਅਕਾਲ ਪੁਰਖ ਦੇ ਗੁਣਾਂ ਦਾ ਵਰਣਨ, ਉਸ ਅਕਾਲ ਪੁਰਖ ਪ੍ਰਭੂ ਦੀ ਕੀਰਤੀ ਕਰਨ ਦਾ ਉਪਦੇਸ਼, ਉਸ ਤੋਂ ਅੱਗੇ ਉਸਦੇ ਗੁਰੂ ਸਿੱਖ, ਜਿਹੜੇ ਗੁਰੂ ਦੇ ਸਿੱਖ ਪਰਮਾਤਮਾ ਦੇ ਭਗਤੀ ਸਹੀ ਮਨ ਚਿੱਤ ਲਾ ਕੇ ਕਰਦੇ ਹੈ ਉਹਨਾਂ ਦੀ ਵੀ ਵਡਿਆਈ ਬਾਰੇ ਵਰਣਨ ਕੀਤਾ ਹੈ ਗੁਰੂ ਸਾਹਿਬਾਂ ਨੇ। ਫਿਰ ਸਾਡੇ ਵਰਗੇ ਜਿਹੜੇ ਕਲਯੁਗੀ ਜੀਵ ਹੈ ਉਹਨਾਂ ਦੇ ਵਿੱਚ ਔਗਣਾਂ ਦੀ ਭਰਮਾਰ ਹੈ, ਇਹ ਗੱਲ ਆਪਾਂ ਬਹੁਤ ਵਾਰ ਕਰ ਚੁੱਕੇ ਹਾਂ। ਉਹਨਾਂ ਔਗਣਾਂ ਨੂੰ ਸਮਝਣ ਦਾ ਯਤਨ ਕਰਨਾ ਪਹਿਲੀ ਗੱਲ ਤਾਂ ਕੀ ਹੈ ਕਿ ਮੰਨ ਲੈਣਾ ਕਿ ਸਾਡੇ ਵਿੱਚ ਔਗਣ ਹਨ। ਇਹ ਵੀ ਆਪਾਂ ਬੜਾ ਖੁੱਲ੍ਹ ਕੇ ਵਿਚਾਰ ਕਰ ਚੁੱਕੇ ਕਿ ਜਿੰਨੀ ਦੇਰ ਅਸੀਂ ਐਕਸੈਪਟ ਨਹੀਂ ਕਰ ਲੈਂਦੇ ਉਨੀ ਦੇਰ ਅਸੀਂ ਉਸ ਔਗਣ ਨੂੰ ਦੂਰ ਨਹੀਂ ਕਰ ਸਕਦੇ। ਜਦੋਂ ਅਸੀਂ ਮੰਨ ਲਵਾਂਗੇ ਕਿ ਹੈ ਆਹ ਸਾਡੇ ਵਿੱਚ ਗਲਤੀ ਹੈ, ਅਸੀਂ ਆਹ ਗਲਤ ਕਰਦੇ ਹਾਂ, ਫਿਰ ਉਹ ਅਹਿਸਾਸ ਹੋਣ ਤੋਂ ਬਾਅਦ ਹੀ ਅਸੀਂ ਉਸ ਗਲਤੀ ਨੂੰ ਰਿਮੂਵ ਕਰ ਸਕਦੇ ਹਾਂ, ਆਪਣੇ ਅੰਦਰੋਂ ਕੱਢ ਸਕਦੇ ਹਾਂ। ਅਤੇ ਫਿਰ ਉਹਨਾਂ ਔਗਣਾਂ ਨੂੰ ਖਤਮ ਕਰਨ ਤੋਂ ਬਾਅਦ ਹੀ ਸਾਡੇ ਵਿੱਚ ਉਹ ਗੁਣ ਜਿਹੜੇ ਅਕਾਲ ਪੁਰਖ ਦੇ ਵਿੱਚ ਹੈ, ਉਹ ਜਿਹੜੇ ਗੁਰਸਿੱਖ ਭਾਗਾਂ ਵਾਲੇ ਆ, ਜਿਹੜੇ ਗੁਰਸਿੱਖਾਂ ਦੇ ਕਿਰਪਾ ਹੈ ਸਤਿਗੁਰਾਂ ਦੀ, ਅਤੇ ਜਿਨ੍ਹਾਂ ਦੇ ਵਿੱਚ ਔਗਣ ਖਤਮ ਹੋ ਗਿਆ ਅਤੇ ਉਹਨਾਂ ਵਿੱਚ ਗੁਣ ਆ ਗਏ ਪਰਮਾਤਮਾ ਵਾਲੇ, ਉਹ ਫਿਰ ਉਹ ਜਲ ਮੈਂ ਜਲ ਹੂਆ ਰਾਮ ਵਾਲੀ ਗੱਲ ਹੋ ਜਾਂਦੀ, ਫਿਰ ਉਹ ਪਰਮਾਤਮਾ ਦੇ ਵਿੱਚ ਸਮਾ ਜਾਂਦੇ। ਔਰ ਹੁਣ ਉਸ ਅਵਸਥਾ 'ਤੇ ਪਹੁੰਚਣਾ ਇੱਕ ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਇਸੇ ਕਰਕੇ ਗੁਰੂ ਸਾਹਿਬਾਂ ਨੂੰ ਇਹ ਕਹਿਣਾ ਪੈ ਗਿਆ ਕਿ ਹੈਨ ਵਿਰਲੇ ਨਾ ਹੀ ਘਣੇ ਫੈਲ ਫੱਕੜ ਸੰਸਾਰ। ਪਰ ਫਿਰ ਵੀ ਨਾਲ ਇਹ ਵੀ ਇਹਦੇ ਇਹਨੂੰ ਦੋਵੇਂ ਤਰੀਕੇ ਨਾਲ ਆਪਾਂ ਲੈ ਸਕਦੇ ਹਾਂ, ਨੈਗੇਟਿਵ ਵੀ ਹੈ ਅਤੇ ਪੋਜ਼ਿਟਿਵ ਵੀ ਹੈ।
ਪਹਿਲੀ ਗੱਲ ਤੇ ਕਿਹਾ ਕਿ ਵਿਰਲੇ ਆ ਇਹਦਾ ਮਤਲਬ ਬਹੁਤ ਘੱਟ ਘੱਟ ਬਹੁਤ ਘੱਟ ਹੈ ਇਹ ਥੋੜ੍ਹਾ ਜਿਹਾ ਇੱਕ ਨੈਗੇਟਿਵਿਟੀ ਵੱਲ ਵੀ ਚਲ ਜਾਂਦੇ ਅਸੀਂ ਪਰ ਦੂਜੇ ਪਾਸੇ ਆ ਕਿ ਖਤਮ ਨਹੀਂ ਖਤਮ ਨਹੀਂ ਕਿਸੇ ਚੀਜ਼ ਦਾ ਵੀ ਨਾਸ਼ ਨਹੀਂ ਆਪਾਂ ਪੰਜਾਬੀ ਵਿੱਚ ਆਮ ਤੌਰ 'ਤੇ ਲਫ਼ਜ਼ ਵਰਤ ਲੈਂਦੇ ਇਹ ਇੱਕ ਪੋਜ਼ਿਟਿਵ ਚੀਜ਼ ਹੈਗੀ ਹੈ ਕਿ ਕਮ ਸੇ ਕਮ ਕੋਈ ਨਾ ਕੋਈ ਹੈ ਤਾਂ ਸਹੀ ਨਾ ਆਸ ਰੱਖੀ ਜਾ ਸਕਦੀ ਆ ਆਸ ਰੱਖੀ ਜਾ ਸਕਦੀ ਹੈ ਕਿਤੇ ਨਾ ਕਿਤੇ ਵੀ ਹੈ ਸੋ ਇਸ ਕਰਕੇ ਸਾਨੂੰ ਗੁਰਬਾਣੀ ਦੇ ਵਿੱਚ ਸਤਿਗੁਰ ਬੋਲ ਬੋਲ ਕੇ ਇਹੀ ਸਮਝਾਉਂਦੇ ਕਿ ਭਾਈ ਔਗਣਾਂ ਨੂੰ ਖਤਮ ਕਰਨ ਦੇ ਲਈ ਕੀ ਉਪਰਾਲੇ ਕਰਨੇ ਪੈਣੇ ਆ ਔਰ ਪਹਿਲੀ ਗੱਲ ਤਾਂ ਸਾਨੂੰ ਔਗਣਾਂ ਦਾ ਪਤਾ ਲੱਗਣਾ ਚਾਹੀਦਾ ਫਿਰ ਉਹਨਾਂ ਨੂੰ ਕਿਸ ਤਰੀਕੇ ਨਾਲ ਘਟਾਉਣਾ ਜਾਂ ਬਾਹਰ ਆਪਣੇ ਅੰਦਰੋਂ ਕੱਢਣਾ ਹੈ ਅਤੇ ਫਿਰ ਉਹ ਭਾਂਡਾ ਜਿਹੜਾ ਅੰਦਰ ਵਾਲਾ ਸਾਡਾ ਮਨ ਹੈ ਨਾ ਭਾਂਡਾ ਜਿਹੜਾ ਸਾਫ਼ ਸੁਥਰਾ ਹੋ ਜਾਵੇ ਅਤੇ ਫਿਰ ਉਹਦੇ ਵਿੱਚ ਨਾਮ ਦੀ ਵਸਤੂ ਟਿਕੇਗੀ ਅਤੇ ਫਿਰ ਅਵਸਥਾ ਜਿਹੜੀ ਆਤਮਿਕ ਤੌਰ 'ਤੇ ਸਾਡੀ ਉਹ ਉੱਪਰ ਨੂੰ ਜਾ ਸਕਦੀ ਹੈ ਪਰ ਅਸੀਂ ਜੇਕਰ ਮੁੱਢਲੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਨਾ ਲਵਾਂਗੇ ਤਾਂ ਫਿਰ ਉਹ ਅਵਸਥਾ ਦਾ ਤਾਂ ਸੁਪਨਾ ਸਾਡਾ ਪੂਰਾ ਨਹੀਂ ਹੋ ਸਕਦਾ ਸੋ ਅਸਾਂ ਹੁਣ ਇਸ ਗੱਲ ਲਈ ਚੱਲੀਏ ਕਿ ਗੁਰਬਾਣੀ ਪੜ੍ਹ ਲਈ ਗੁਰਬਾਣੀ ਸੁਣ ਲਈ ਇੱਥੋਂ ਤੱਕ ਤਾਂ ਆਪਾਂ ਆਮ ਤੌਰ 'ਤੇ ਕਰਦੇ ਹਾਂ ਔਰ ਚਲੋ ਅਸਾਂ ਬੇਨਤੀ ਵੀ ਕਰ ਸਕਦੇ ਹਾਂ ਕਿ ਉਹਨਾਂ ਗੁਰਸਿੱਖ ਵੀਰਾਂ ਭਾਈਆਂ ਵਰਗ ਸਾਡੇ ਵਰਗੇ ਜਿਹੜੇ ਜਿਨ੍ਹਾਂ ਨੂੰ ਇੰਨੀ ਕੁ ਹੱਲੇ ਵਾਹਿਗੁਰੂ ਨੇ ਸਮੱਤ ਨਹੀਂ ਦਿੱਤੀ ਕਿ ਜਾ ਕੇ ਸੰਗਤ ਦੇ ਵਿੱਚ ਡਿਸਟਰਬੈਂਸ ਪੈਦਾ ਨਾ ਕਰੀਏ ਮੱਥਾ ਕਿੱਦਾਂ ਟੇਕਣਾ ਬਹਿਣਾ ਕਿੱਦਾਂ ਜਾ ਕੇ ਨਹੀਂ ਸੰਗਤ ਕਿਸ ਤਰ੍ਹਾਂ ਕਰਨੀ ਹੈ ਕਿਸ ਤਰ੍ਹਾਂ ਆਪਣਾ ਪਰਮਾਤਮਾ ਦੇ ਨਾਲ ਜਦੋਂ ਜਸ ਗੁਰੂ ਦਾ ਹੋ ਰਿਹਾ ਹੋਵੇ ਅਕਾਲ ਪੁਰਖ ਦੀ ਕੀਰਤੀ ਹੋ ਰਹੀ ਹੋਵੇ ਤੇ ਉੱਥੇ ਟਿਕ ਕੇ ਨਾ ਆਪ ਆਪਣੀ ਵਿਰਤੀ ਨੂੰ ਹੋਰ ਪਾਸੇ ਘੁਮਾਈਏ ਤੇ ਨਾ ਦੂਜਿਆਂ ਨੂੰ ਡਿਸਟਰਬ ਕਰੀਏ ਔਰ ਇਸ ਤਰੀਕੇ ਦੇ ਨਾਲ ਆਪਾਂ ਪੜ੍ਹੀਏ ਤੇ ਸੁਣੀਏ ਅੱਛਾ ਉਸ ਤੋਂ ਅੱਗੇ ਆਉਣਾ ਕਿ ਆਪਾਂ ਉਹ ਜਿਹੜਾ ਪੜ੍ਹਿਆ ਜਾਂ ਸੁਣਿਆ ਕੀ ਉਹਦੀ ਗੱਲ ਸਾਨੂੰ ਸਮਝ ਆ ਗਈ ਕਿ ਕੀ ਅਸੀਂ ਸੁਣ ਰਹੇ ਹਾਂ ਤੇ ਕੀ ਅਸੀਂ ਪੜ੍ਹ ਰਹੇ ਹਾਂ ਹੁਣ ਗੁਰੂ ਸਾਹਿਬ ਨੇ ਤਾਂ ਬੋਲ ਕੇ ਕਹਿ ਦਿੱਤਾ ਕਿ ਸਤਸੰਗਤ ਕੈਸੇ ਜਾਣੀ ਹੈ ਜਿੱਥੇ ਇੱਕੋ ਨਾਮ ਵਿਖਾਣੀ ਹੈ ਅੱਛਾ ਪਰ ਅਸੀਂ ਉੱਥੇ ਹੀ ਬੈਠੇ ਸੁਣ ਰਹੇ ਹਾਂ ਕਿ ਸਤਸੰਗ ਉਹ ਹੈ ਭਾਈ ਜਿੱਥੇ ਇੱਕ ਦੀ ਗੱਲ ਹੁੰਦੀ ਹੈ ਪਰ ਅਸੀਂ ਉੱਥੇ ਹੀ ਬੈਠ ਕੇ ਦੁਨਿਆਵੀ ਗੱਲਾਂ ਕਰੀਏ ਦੁਬਧਾ ਦੇ ਵਿੱਚ ਹੋਈਏ ਕਨਫਿਊਜ਼ਨ 'ਚ ਹੋਈਏ ਤਾਂ ਫਿਰ ਅਸੀਂ ਉਸ ਸੁਣੇ ਦਾ ਕੋਈ ਲਾਭ ਨਹੀਂ ਲੈ ਸਕੇ ਕਿਉਂਕਿ ਅਸੀਂ ਇੱਕ ਦੀ ਗੱਲ ਨਾ ਸੁਣੀ ਅਤੇ ਨਾ ਅਸੀਂ ਇੱਕ ਦੇ ਨਾਲ ਜੁੜੇ ਹੁਣ ਸਾਡੇ ਸਮਾਜ ਦੇ ਵਿੱਚ ਖਾਸ ਕਰਕੇ ਸਿੱਖ ਸਮਾਜ ਦੀ ਗੱਲ ਆਪਾਂ ਕਰੀਏ ਤਾਂ ਬੜੀ ਹੈਰਾਨੀ ਹੁੰਦੀ ਕਈ ਵਾਰੀ ਕਿ ਤੁਸੀਂ ਪੰਜਾਬੀ ਪੇਪਰ ਕੋਈ ਵੀ ਲੈ ਲਓ ਉਹਦੇ ਵਿੱਚ ਜ਼ਿਆਦਾ ਇਸਲਾਮੀ ਲੋਕਾਂ ਦੀਆਂ ਐਡਵਰਟਾਈਜ਼ਮੈਂਟ ਹੁੰਦੀਆਂ ਜਿਹਦੇ ਵਿੱਚ ਉਹ ਲਿਖਦੇ ਜੀ ਤੁਹਾਡੀ ਕੋਈ ਵੀ ਪਰੇਸ਼ਾਨੀ ਹੋਵੇ ਉਹ ਇੰਨੇ ਦਿਨਾਂ ਦੇ ਵਿੱਚ ਇੰਨੇ ਘੰਟਿਆਂ ਦੇ ਵਿੱਚ ਦੂਰ ਹੋ ਜਾਏਗੀ ਅੱਛਾ ਹੁਣ ਇਹ ਗੱਲ ਤੋਂ ਕੋਈ ਨਾ ਵਾਕਫ ਨਹੀਂ ਜਿਹੜੇ ਆਮ ਥੋੜ੍ਹਾ ਬਹੁਤ ਵੀ ਇਹਨਾਂ ਚੀਜ਼ਾਂ ਦੇ ਵਿੱਚ ਖਿਆਲ ਕਰਦੇ ਆ ਜਾਂ ਦੇਖਦੇ ਸੁਣਦੇ ਆ ਪੜ੍ਹਦੇ ਆ ਹਰ ਇੱਕ ਨੂੰ ਪਤਾ ਹੈ ਕਿ ਫਿਰ ਉਹਨਾਂ ਦੀ ਐਡ ਵੀ ਕਮ ਸੇ ਕਈ ਵਾਰੀ ਤਾਂ ਫਰੰਟ ਪੇਜਾਂ 'ਤੇ ਕਲਰ ਦੇ ਵਿੱਚ ਹੁੰਦੀ ਹੈ ਔਰ ਉਹਨਾਂ ਦੀ 500 ਪਾਊਂਡ ਇੱਕ ਐਡਵਰਟਾਈਜ਼ਮੈਂਟ ਦਾ ਲੱਗ ਜਾਂਦਾ ਚਲੋ ਉਸ ਤੋਂ ਘੱਟ ਵਾਲੀ ਵੀ ਹੋਵੇ ਥੋੜ੍ਹੀ ਬਹੁਤ ਪਰ ਉਹ ਪੰਜਾਬੀ ਪੇਪਰਾਂ ਦੇ ਵਿੱਚ ਸਾਡੇ ਹੀ ਲੋਕਾਂ ਦੇ ਵਿੱਚ ਸਿੱਖਾਂ ਦੇ ਘਰਾਂ ਦੇ ਵਿੱਚ ਉਹ ਆਉਂਦੀ ਹੈ ਅਤੇ ਉਹਦੇ ਕੋਈ ਘਰ ਤਾਂ ਮਸ਼ੀਨ ਪੈਸਿਆਂ ਦੀ ਲੱਗੀ ਨਹੀਂ ਆਖਿਰ ਅਸੀਂ ਲੋਕ ਸਾਡੇ ਕੌਮ ਦੇ ਲੋਕ ਉਹਨਾਂ ਨੂੰ ਇੰਨਾ ਪੈਸਾ ਦਿੰਦੇ ਆ ਕਿ ਉਹ ਹਜ਼ਾਰਾਂ ਹੀ ਪਾਉਂਡ ਹਰ ਹਫ਼ਤੇ ਐਡਵਰਟਾਈਜ਼ਮੈਂਟ 'ਤੇ ਲਗਾ ਦਿੰਦੇ ਆ ਅਤੇ ਉਹਨਾਂ ਦੇ ਕੋਲ ਕਿੰਨਾ ਪੈਸਾ ਆਉਂਦਾ ਹੋਏਗਾ ਔਰ ਕਿੰਨੀ ਲੁੱਟ ਸੁੱਟ ਲੋਕਾਂ ਦੀ ਉਹ ਕਰਦੇ ਹੋਣਗੇ ਇਸ ਗੱਲ ਤੋਂ ਅਸੀਂ ਬੜੇ ਹੀ ਅਣਭੋਲ ਜਿਹੇ ਹੋ ਕੇ ਅਤੇ ਬੜੇ ਦੁਬਧਾ ਦੇ ਵਿੱਚ ਫਸੇ ਹੋਏ ਉਹਨਾਂ ਵੱਲ ਨੂੰ ਨੱਠਦੇ ਜੇਕਰ ਅਸੀਂ ਦੁਬਧਾ ਦੇ ਵਿੱਚ ਫਸ ਕੇ ਉਹਨਾਂ ਜਾਦੂ ਟੂਣੇ ਔਰ ਜੋਤਿਸ਼ ਵਗੈਰਾ ਦੇ ਚੱਕਰ ਵਿੱਚ ਪੈ ਕੇ ਪੈਸਾ ਬਰਬਾਦ ਕਰਦੇ ਹਾਂ ਤਾਂ ਹੁਣ ਇਸ ਗੱਲ ਸਾਨੂੰ ਸਮਝ ਨਹੀਂ ਪਏਗੀ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਔਰ ਇਹ ਫਿਰ ਜਿੱਥੇ ਗੁਰੂ ਸਾਹਿਬ ਨੇ ਕਹਿੰਦੇ ਕਿ ਇੱਕ ਦੀ ਗੱਲ ਕਰਦੇ ਜਿੱਥੇ ਕਿਉਂਕਿ ਉਹਨਾਂ ਨੇ ਤਾਂ ਸਟਾਰਟ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਟਾਰਟ ਹੀ ਇੱਕ ਤੋਂ ਕੀਤਾ
ਦੂਜੇ ਦੀ ਗੱਲ ਹੀ ਕੋਈ ਨਹੀਂ ਤਾਂ ਫਿਰ ਅਸੀਂ ਤਾਂ ਦੁਬਧਾ ਦੇ ਵਿੱਚ ਫਸ ਗਏ, ਅਸੀਂ ਕਦੇ ਇੱਧਰ ਨੱਠਦੇ ਹਾਂ ਕਦੇ ਉੱਧਰ ਨੱਠਦੇ ਹਾਂ। ਸੋ ਇਹ ਚੀਜ਼ਾਂ ਜਿਹੜੀਆਂ ਉਸ ਗੁਰਸਿੱਖ 'ਤੇ ਅਸਰ ਨਹੀਂ ਕਰਦੀਆਂ, ਨਾ ਉਹ ਇੱਧਰ ਨੂੰ ਨੱਠਦਾ ਹੈ ਜਿਹੜਾ ਇੱਕ 'ਤੇ ਟੇਕ ਰੱਖਦਾ ਹੈ ਅਤੇ ਗੁਰੂ ਦੀ ਗੱਲ ਨੂੰ ਸੁਣਦਾ ਹੈ ਅਤੇ ਗੁਰੂ ਦੀ ਗੱਲ ਨੂੰ ਮੰਨਦਾ ਹੈ। ਸੋ ਜਦੋਂ ਅਸੀਂ ਗੁਰੂ ਦੀ ਪਹਿਲੀ ਗੱਲ ਇਹ ਕਿ ਜੇਕਰ ਅਸੀਂ ਪੜ੍ਹਦੇ ਜਾਂ ਸੁਣਦੇ ਹਾਂ, ਠੀਕ ਹੈ ਸਾਨੂੰ ਇੰਨੀ ਬੁੱਧੀ ਸਾਡੇ ਕੋਲ ਨਹੀਂ, ਅਸੀਂ ਸਿੱਧੇ ਤੌਰ 'ਤੇ ਅਗਰ ਬਾਣੀ ਆਪਾਂ ਪੜ੍ਹਦੇ ਹਾਂ ਤਾਂ ਸਾਨੂੰ ਉਹਦਾ ਸਮਝ ਕਈ ਵਾਰੀ ਨਹੀਂ ਆਉਂਦੀ, ਇਹ 'ਚ ਕੋਈ ਵੱਡੀ ਗੱਲ ਨਹੀਂ, ਇਹ ਹਰ ਇੱਕ ਦੇ ਨਾਲ ਹੀ ਬੀਤਦੀ ਹੈ। ਕੋਈ ਪੈਦਾਇਸ਼ੀ ਸਿਆਣਾ ਇਹੋ ਜਿਹੇ ਆਪਣੇ 'ਚੋਂ ਕੋਈ ਨਹੀਂ ਹੁੰਦੇ ਬਹੁਤੇ ਵੀ ਜਿਹੜੇ ਫਟਾਫਟ ਗੁਰਬਾਣੀ ਪੜ੍ਹੀ ਅਤੇ ਨਾਲ ਹੀ ਉਹਦੇ ਅਰਥ ਵੀ ਸਮਝ ਆ ਗਏ, ਪਰ ਅਸੀਂ ਵੱਡੇ ਭਾਗਾਂ ਵਾਲੇ ਹਾਂ। ਇਸ ਵੇਲੇ ਕੋਈ ਕਮੀ ਨਹੀਂ, ਪਹਿਲੀ ਗੱਲ ਤਾਂ ਮੀਡੀਆ ਦੇ ਰਾਹੀਂ ਪ੍ਰਚਾਰ ਇੰਨਾ ਹੋ ਰਿਹਾ, ਪ੍ਰਚਾਰ ਕਹਿੰਦੇ ਵਧੀਆ ਵਧੀਆ ਪ੍ਰਚਾਰਕ ਹੈ ਜਿਹੜੇ ਕਿ ਸਾਨੂੰ ਇਹ ਸਮਝਾਉਂਦੇ ਆ ਕਿ ਗੁਰਬਾਣੀ ਕੀ ਕਹਿ ਰਹੀ। ਹਾਂ, ਇਹ ਗੱਲ ਸਾਡੀ ਥੋੜ੍ਹੀ ਬਦਕਿਸਮਤੀ ਹੈ ਕਿ ਅਸੀਂ ਪੜ੍ਹਨ ਵੱਲੋਂ ਥੋੜ੍ਹੇ ਬਹੁਤ ਅਵੇਸਲੇ ਹੋ ਗਏ, ਪੜ੍ਹਦੇ ਨਹੀਂ। ਜੇਕਰ ਅਸੀਂ ਪੜ੍ਹ ਸਕੀਏ ਤਾਂ ਪਹਿਲਾਂ ਤੋਂ ਵੀ ਭਾਈ ਵੀਰ ਸਿੰਘ ਜੀ ਹੋਰੀ ਜਾਂ ਹੋਰ ਬੜੇ ਵਿਦਵਾਨ ਹੋਏ ਜਿਹਨਾਂ ਨੇ ਟੀਕੇ ਕੀਤੇ ਗੁਰਬਾਣੀ ਦੇ ਅਰਥ ਟੀਕਿਆਂ ਦੇ ਰਾਹੀਂ ਉਹਨਾਂ ਨੇ ਕੀਤੇ ਹੈ, ਅਸੀਂ ਉਹਨਾਂ ਦੀ ਮਦਦ ਲੈ ਸਕਦੇ ਹਾਂ। ਅੱਜ ਕੱਲ੍ਹ ਜਿਹੜਾ ਪ੍ਰਵਾਨਿਤ ਬਹੁ ਗਿਣਤੀ ਪ੍ਰਵਾਨਿਤ ਜਿਹੜਾ ਟੀਕਾ ਹੈ ਉਹ ਹੈ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ, ਉਹਨਾਂ ਨੂੰ ਬਹੁਤ ਪਰਸੈਂਟੇਜ ਦੇ ਵਿੱਚ ਜਿਹੜੀ ਮਾਨਤਾ ਦਿੱਤੀ ਜਾਂਦੀ ਹੈ ਕਿ ਉਹਨਾਂ ਦੇ ਅਰਥ ਬਹੁਤ ਢੁੱਕਵੇਂ ਅਤੇ ਦਿਲ ਨੂੰ ਛੂਹਣ ਵਾਲੇ ਹੈ। ਲੱਗਦਾ ਕਿ ਵਾਕਈ ਹੈ ਅਰਥ ਗੁਰੂ ਸਾਹਿਬਾਨਾਂ ਨੇ ਉਸ ਵੇਲੇ, ਕਿਉਂਕਿ ਗੁਰਬਾਣੀ ਜਿਹੜੀ ਹੈ ਇੱਕ ਅਥਾਹ ਸਮੁੰਦਰ ਹੈ, ਇੰਨਾ ਹੀ ਗਹਿਰਾ ਹੈ ਕਿ ਆਪਾਂ ਇਹ ਕੋਈ ਵੀ ਵਿਦਵਾਨ ਜਦੋਂ ਅਰਥ ਕਰਦਾ ਹੈ ਚਾਹੇ ਟੀਕੇ ਵੀ ਲਿਖੇ ਹੈ ਅਤੇ ਨਾਲ ਉਹ ਇਹ ਗੱਲ ਪਹਿਲਾਂ ਲਿਖਦੇ ਕਿ ਭਾਈ ਇਹ ਅਰਥ ਕੋਈ ਆਖਰੀ ਅਰਥ ਨਹੀਂ, ਅਸੀਂ ਕੋਈ ਵੀ ਇਹ ਬੰਦਾ ਯਕੀਨਨ ਇਸ ਗੱਲ ਨੂੰ ਨਹੀਂ ਕਹਿ ਸਕਦਾ। ਬੁੱਧੀ ਮੁਤਾਬਕ ਕੀਤਾ, ਹਾਂਜੀ, ਜਿੰਨੀ ਉਹਨਾਂ ਨੂੰ ਸਮੱਤ ਵਾਹਿਗੁਰੂ ਨੇ ਦਿੱਤੀ ਹੈ ਉਹਨਾਂ ਨੇ ਆਪਣੀ ਸਮੱਤ ਅਨੁਸਾਰ ਉਹ ਜਿਹੜੇ ਅਰਥ ਕੀਤੇ ਹੈ। ਪਰ ਕਈ ਵਾਰੀ ਪਤਾ ਲੱਗਦਾ ਤੁਹਾਨੂੰ ਆਪਣੇ ਦਿਲ ਨੂੰ ਵੀ ਗੱਲ ਛੂਹ ਜਾਂਦੀ ਹੈ ਜਦੋਂ, ਅਤੇ ਉਹ ਲੱਗਦਾ ਕਿ ਹਾਂ ਸ਼ਾਇਦ ਗੁਰੂ ਸਾਹਿਬਾਨ ਨੇ ਇਸ ਮਕਸਦ ਨੂੰ ਰੱਖ ਕੇ ਇਹ ਗੱਲ ਇਸ ਤਰ੍ਹਾਂ ਆਖੀ ਹੋਏਗੀ। ਸੋ ਇਸ ਕਰਕੇ ਅਸੀਂ ਉਹਨਾਂ ਦਾ ਆਸਰਾ ਲੈ ਸਕਦੇ ਹਾਂ ਔਰ ਉਹਦੇ ਤੋਂ ਸਮਝ ਸਕਦੇ ਹਾਂ। ਬੇਸ਼ੱਕ ਥੋੜ੍ਹਾ ਪੜ੍ਹੋ, ਜ਼ਰੂਰੀ ਨਹੀਂ ਹੈ ਬਹੁਤਾ ਪੜ੍ਹਨ ਦੀ, ਤੁਸੀਂ ਇੱਕ ਦੋ ਅੰਗ ਦੇ ਅਰਥ ਸਮੇਤ ਅਗਰ ਆਪਾਂ ਬਾਣੀ ਪੜ੍ਹੀਏ ਤਾਂ ਉਹਦਾ ਸਾਨੂੰ ਜ਼ਿਆਦਾ ਲਾਭ ਹੋਏਗਾ ਰੈਦਰ ਦੈਨ ਅਸੀਂ 20-25-30 ਪੰਨੇ ਪੜ੍ਹਦੇ ਹਾਂ, ਉਹਦੇ ਨਾਲੋਂ ਅਸੀਂ ਅਗਰ ਇੱਕ ਜਾਂ ਦੋ ਅੰਗ ਵੀ ਪੜ੍ਹ ਲਈਏ ਲੇਕਿਨ ਉਹਨਾਂ ਨੂੰ ਅਰਥ ਸਹਿਤ ਸਮਝ ਲਈਏ ਤਾਂ ਉਹਦੇ ਨਾਲੋਂ ਜ਼ਿਆਦਾ ਸਾਨੂੰ ਲਾਹਾ ਪ੍ਰਾਪਤ ਹੋ ਸਕਦਾ, ਕਿਉਂਕਿ ਅਸੀਂ ਉਸ ਨੂੰ ਸਮਝ ਲਿਆ ਕਿ ਅਸਲ ਦੇ ਵਿੱਚ ਗੁਰੂ ਸਾਹਿਬ ਕਹਿ ਕੀ ਰਹੇ। ਹਾਂਜੀ, ਇਹ ਆਪਾਂ ਗੱਲ ਕਰਦੇ ਸੀ ਅਰਦਾਸ ਕਰਨੀ ਗੁਰੂ ਦੇ ਘਰ ਆ ਕੇ, ਆਪਣੀ ਇਨਸਾਨ ਦੀ ਜੋ ਅਵਸਥਾ ਜੋ ਸੋਚ ਕੇ ਆਉਂਦਾ ਵੀ ਗੁਰੂ ਤੋਂ ਕਿੱਦਾਂ ਮੰਗਣਾ ਜੀ, ਅਤੇ ਉਹਦੇ ਬਾਰੇ ਤੁਸੀਂ ਇਹ ਵੀ ਇੱਕ ਸਾਡੇ ਵਿੱਚ ਬੜੀ ਕਿਸ ਤਰੀਕੇ ਨਾਲ ਗੱਲ ਕੀਤੀ ਜਾਵੇ, ਇਹ ਬੜਾ ਇਹ ਵੀ ਇੱਕ ਦੁਬਧਾ ਦਾ ਚੱਕਰ ਹੀ ਪਿਆ ਹੈ ਸਾਡੇ ਵਿੱਚ ਕਿ ਜਿਹੜੀ ਅਰਦਾਸ ਹੈ ਉਹਦੇ ਲਈ ਜੇ ਆਪਾਂ ਗੁਰੂ ਸਾਹਿਬਾਨ ਦੇ ਹੁਕਮ ਦੀ ਗੱਲ ਕਰੀਏ, ਉਹਨਾਂ ਦੇ ਬੋਲਾਂ ਦੀ ਗੱਲ ਕਰੀਏ ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਬੜਾ ਹੀ ਢੁੱਕਵਾਂ ਇਹਦਾ ਜਵਾਬ ਦਿੱਤਾ, ਉਹ ਤਾਂ ਇੰਨਾ ਸਪਸ਼ਟ ਕਰ ਦਿੱਤਾ ਉਹਨਾਂ ਨੇ, ਉਹ ਆਖਦੇ ਨੇ ਕਿ ਬਿਨ ਬੋਲਿਆ ਸਭ ਕੁਛ ਜਾਣਦਾ ਕਿਸ ਆਗੇ ਕੀਚੈ ਅਰਦਾਸ, ਨਾਨਕ ਘੱਟ ਘੱਟ ਏਕੋ ਵਰਤਦਾ ਸ਼ਬਦ ਕਰੇ ਪ੍ਰਗਾਸ। ਹੁਣ ਇੱਕ ਤਾਂ ਅਸੀਂ ਹੈ ਜ਼ੁਬਾਨ ਦੇ ਰਾਹੀਂ ਕਿਸੇ ਚੀਜ਼ ਦੀ ਮੰਗ ਕਰਦੇ, ਅੱਛਾ ਦੂਸਰਾ ਹੈ ਕਿ ਸਾਡੇ ਅੰਦਰ ਕੀ ਹੈ ਉਹ ਜਾਣਨ ਵਾਲਾ ਸਾਹਮਣੇ ਸਾਡੇ ਹੋਵੇ ਤੇ ਫਿਰ ਬੋਲਣ ਦੀ ਲੋੜ ਪੈਂਦੀ ਨਹੀਂ। ਪਰ ਅਸੀਂ ਕਲਯੁਗੀ ਜੀਵ, ਸਾਡੀ ਅਵਸਥਾ ਉਹ ਆ ਕਿ ਅਸੀਂ ਬੜੇ ਦੁਬਧਾ ਚ ਫਸੇ ਹਾਂ, ਵਿਸ਼ਵਾਸ ਨਹੀਂ ਆਉਂਦਾ। ਜਿਹੜਾ ਤਾਂ ਗੁਰੂ ਦਾ ਸਿੱਖ ਜਿਹਦੇ ਤੇ ਗੁਰੂ ਦੀ ਬਖਸ਼ਿਸ਼ ਹੋ ਗਈ, ਜਿਹਨੇ ਇਸ ਗੱਲ ਨੂੰ ਸਮਝ ਲਿਆ, ਗੁਰੂ ਸਾਹਿਬਾਨਾਂ ਦੀ ਬੋਲਾਂ ਨੂੰ ਅਪਣਾ ਲਿਆ ਤੇ ਫਿਰ ਗੁਰੂ ਸਾਹਿਬ ਤੇ ਇੰਨਾ ਸਪਸ਼ਟ ਕਰ ਦਿੰਦੇ ਆ ਕਿ
ਬਿਨ ਤੁਦ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਤੇਰੇ ਤੋਂ ਬਿਨਾਂ ਜੇਕਰ ਅਸੀਂ ਹੋਰ ਕਿਸੇ ਚੀਜ਼ ਦੀ ਮੰਗ ਕਰਦੇ ਹਾਂ ਉਹ ਵੱਡਾ ਦੁੱਖ ਹੈ, ਵੱਡਾ ਸਭ ਤੋਂ ਵੱਡਾ ਦੁੱਖ ਹੈ। ਸੋ ਉਹ ਦੁੱਖਾਂ ਤੇ ਦੁੱਖ ਭਾਵ ਵੀ ਬਿਨਾਂ ਦੁੱਖ ਤੋਂ ਉਹਦਾ ਹੋਰ ਕੁਛ ਸਾਨੂੰ ਸੁੱਖ ਨਹੀਂ ਮਿਲਣਾ, ਉਹਨਾਂ ਦੁੱਖ ਹੀ ਮਿਲਣਾ। ਉਹਦੇ 'ਤੇ ਆਪਾਂ ਅੱਗੇ ਆਵਾਂਗੇ। ਪਰ ਗੁਰੂ ਸਾਹਿਬਾਨਾਂ ਨੇ ਜਿਹੜਾ ਸਾਨੂੰ ਸਮਝਾਇਆ ਉਹ ਕਹਿੰਦੇ ਕਿ ਅਸਲ 'ਚ ਲੋੜ ਕੀ ਹੈ ਇਨਸਾਨ ਦੀ, ਜੀਵ ਦੀ ਜਿਹੜੀ ਅਸਲੀ ਲੋੜ ਹੈ ਉਹ ਕੀ ਹੈ। ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਹੁਣ ਜਿਹੜੀ ਸਾਡੀਆਂ ਡਿਮਾਂਡਸ ਹੈ ਉਹ ਹੈ ਕਿਹਦੀ ਡਿਮਾਂਡ ਹੈ? ਉਹ ਸਾਡੇ ਮਨ ਦੀ ਹੈ, ਤ੍ਰਿਸ਼ਨਾ। ਤ੍ਰਿਸ਼ਨਾਵਾਂ ਦੇ ਪਿੱਛੇ ਲੱਗ ਕੇ ਅਸੀਂ ਲੋਕ ਸਾਰੇ ਹੀ ਅਸੀਂ ਇਹ ਪਲੀਜ਼ ਮੈਂ ਵਾਰ ਵਾਰ ਇਸ ਕਰਕੇ ਬੇਨਤੀ ਇਹ ਕਰਦਾ ਕਿ ਇਹ ਨਾ ਸਮਝ ਲਈਓ ਵੀ ਅਸੀਂ ਸ਼ਾਇਦ ਇਹਨਾਂ ਗੱਲਾਂ ਤੋਂ ਕੋਈ ਉੱਪਰ ਉੱਠੇ ਹਾਂ ਅਤੇ ਅਸੀਂ ਉਸ ਲੈਵਲ 'ਤੇ ਨਹੀਂ, ਅਸੀਂ ਬਹੁਤ ਥੱਲੜੇ ਲੈਵਲ ਦੇ ਵਿੱਚ ਹੀ ਹਾਂ ਅਤੇ ਆਪਣੇ 'ਤੇ ਵੀ ਸਾਡੇ 'ਤੇ ਵੀ ਉਹੀ ਗੱਲ ਟੁੱਕਦੀ ਹੈ। ਇਹ ਮਤ ਸੋਚ ਲੈਣਾ ਕਿ ਅਸੀਂ ਸ਼ਾਇਦ ਕਿਸੇ ਵਾਸਤੇ ਗੱਲ ਕਰ ਰਹੇ, ਅਸੀਂ ਵੀ ਆਪਣੇ ਅੰਦਰ ਦੀ ਪੜਚੋਲ ਹੀ ਕਰ ਰਹੇ ਹਾਂ। ਅਤੇ ਬੰਦੇ ਖੋਜ ਦਿਲ ਹਰ ਰੋਜ਼ ਵਾਲੀ ਗੱਲ 'ਤੇ ਹੀ ਆਪਾਂ ਹਮੇਸ਼ਾ ਆਉਣਾ ਹੈ ਕਿ ਅਸੀਂ ਵੀ ਆਪਣੇ ਅੰਦਰ ਵੀ ਝਾਤ ਮਾਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਆਪਾਂ ਇਸੇ ਕਰਕੇ ਸਬਜੈਕਟ ਰੱਖਿਆ ਕਿ ਆਪਾਂ ਸਾਰੇ ਰਲ ਕੇ ਸੋਚੀਏ ਅਤੇ ਸਿੱਖੀਏ, ਕਿਉਂਕਿ ਸਿੱਖ ਦਾ ਕੰਮ ਹੀ ਹੈ ਸਿੱਖਣਾ। ਸੋ ਅਸੀਂ ਵਿਚਾਰ ਕਰਨ ਦਾ ਮਕਸਦ ਇਹੀ ਹੈ ਕਿ ਆਪਾਂ ਹਰ ਇੱਕ ਸਾਰੇ ਹੀ ਜੀਵ, ਕਿਉਂਕਿ ਅਸੀਂ ਫਸੇ ਹੋਏ ਹਾਂ ਇਸ ਸਿਸਟਮ ਦੇ ਵਿੱਚ ਅਤੇ ਆਪਾਂ ਇਹਨਾਂ ਔਗਣਾਂ ਦੇ ਵਿੱਚ ਫਸਿਆ ਹੋਇਆ ਨੇ, ਇਹਨਾਂ ਤੋਂ ਕਿੱਦਾਂ ਛੁਟਕਾਰਾ ਪ੍ਰਾਪਤ ਕਰਨਾ ਉਹਦਾ ਆਪਾਂ ਸਲੂਸ਼ਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਇਹ ਵਿਚਾਰ ਆਪਣੇ ਸਾਰਿਆਂ ਦੇ ਹੀ ਹੈ, ਅਸੀਂ ਉਹਨਾਂ ਦੇ ਵਿੱਚ ਹੀ ਸ਼ਾਮਿਲ ਹੈ ਤੁਹਾਡੇ ਨਾਲ ਹੀ, ਜਿਹੜੇ ਜਿਹੜੇ ਜੀਵ ਸਾਡੇ ਲੈਵਲ ਦੇ ਆ। ਹਾਂ, ਅਸੀਂ ਉਹਨਾਂ ਦੀ ਗੱਲ ਨਹੀਂ ਕਰ ਰਹੇ ਜਿਹੜੇ ਹਾਈ ਲੈਵਲ 'ਤੇ ਹੈ, ਜਿਨ੍ਹਾਂ ਦੀ ਆਤਮਕ ਅਵਸਥਾ ਉੱਚੀ ਹੈ, ਉਹ ਵੱਡੇ ਭਾਗਾਂ ਵਾਲੇ ਆ। ਅਸੀਂ ਉਹਨਾਂ ਨੂੰ ਰੀਅਲੀ ਨਮਸਕਾਰ ਹੀ ਕਰਦੇ ਹਾਂ ਕਿ ਉਹਨਾਂ 'ਤੇ ਬੜੇ ਵੱਡੇ ਭਾਗ ਹੈ, ਸਤਿਗੁਰਾਂ ਦੀ ਉਹਨਾਂ 'ਤੇ ਕਿਰਪਾ ਹੈ। ਪਰ ਦੂਜੇ ਪਾਸੇ ਅਸੀਂ ਇਸ ਗੱਲ ਤੋਂ ਵੀ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਕਰਮ ਧਰਮ ਪਾਖੰਡ ਜੋ ਦਿਸੇ, ਜਿਹੜੇ ਪਖੰਡੀ ਲੋਕ ਹੈ, ਜਿਹੜੇ ਪਹਿਰਾਵਾ ਭੇਖ ਸਾਡੇ ਵਾਲਾ ਬਣਾ ਕੇ, ਇੱਕ ਸਾਧਾਂ ਵਾਲਾ ਸੰਤਾਂ ਵਾਲਾ ਭੇਖ ਬਣਾ ਕੇ ਸਾਨੂੰ ਲੁੱਟਦੇ ਹੈ, ਉਹਨਾਂ ਤੋਂ ਵੀ ਆਪਾਂ ਅਵੇਅਰ ਜ਼ਰੂਰ ਹੋਣਾ ਹੈ। ਇਹ ਗੱਲ ਆਪਾਂ ਚੱਲਦੀ ਰਹੇਗੀ। ਸੋ ਕਹਿਣ ਤੋਂ ਭਾਵ ਇਹ ਸੀ ਕਿ ਹੁਣ ਦੇਖਣਾ ਹੈ ਕਿ ਸਾਡੀਆਂ ਅਸਲ ਦੇ ਵਿੱਚ ਡਿਮਾਂਡਸ ਕੀ ਹੁੰਦੀਆਂ। ਪਹਿਲੀ ਗੱਲ ਤਾਂ ਕਿ ਇੱਕ ਹੋਰ ਦਿਮਾਗ ਦੇ ਵਿੱਚ ਗੱਲ ਆ ਗਈ ਵੀ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਈ ਲੋਕਾਂ ਨੂੰ ਇਸ ਗੱਲ ਦਾ ਵੀ ਬੜਾ ਵਹਿਮ ਜਾਂ ਭਰਮ ਹੈ ਵੀ ਜਿਹੜਾ ਅਸੀਂ ਗੋਲਕ ਦੇ ਵਿੱਚ ਪੈਸੇ ਪਾਉਂਦੇ ਹਾਂ ਨਾ, ਉਹ ਸ਼ਾਇਦ ਅਸੀਂ ਗੁਰੂ ਨੂੰ ਦੇ ਰਹੇ ਹਾਂ। ਇਸ ਗੱਲ ਨੂੰ ਵਿਚਾਰਨ ਦੀ ਲੋੜ ਹੈ ਵੀ ਭਾਈ ਗੁਰੂ ਨੂੰ ਸਾਡੇ ਪੈਸੇ ਦੀ ਜ਼ਰੂਰਤ ਬਿਲਕੁਲ ਨਹੀਂ ਹੈ। ਹਾਂ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ, ਹੋਰ ਬਥੇਰੇ ਖਰਚੇ ਹੈ, ਉਹ ਪੈਸਾ ਜਿਹੜਾ ਹੈ ਉਹਨੂੰ ਰਨ ਕਰਨ ਵਾਸਤੇ ਜ਼ਰੂਰੀ ਹੈ। ਗੁਰੂ ਕੇ ਲੰਗਰ ਚੱਲਦੇ ਹੈ, ਬਿਲਡਿੰਗ ਦੀ ਮੁਰੰਮਤ ਹੋਣੀ ਹੈ, ਕੋਈ ਨਵੀਂ ਉਸਾਰੀ ਹੋਣੀ ਹੈ, ਪੈਸੇ ਦੀ ਜ਼ਰੂਰਤ ਹੈ। ਉਹ ਡੋਨੇਸ਼ਨ ਆਪਣੀ ਉਸ ਕੰਮ ਵਾਸਤੇ ਹੈ, ਨਾ ਕਿ ਗੁਰੂ ਵਾਸਤੇ ਹੈ। ਗੁਰੂ ਨੂੰ ਕੀ ਚਾਹੀਦਾ? ਗੁਰੂ ਨੂੰ ਚਾਹੀਦਾ ਸਾਡਾ ਪਿਆਰ। ਉਹ ਤਾਂ ਸਾਡੇ ਕੋਲੋਂ ਉਹਨੂੰ ਅਸੀਂ ਨਾਤ, ਪਹਿਲੀ ਗੱਲ ਤਾਂ ਅਸੀਂ ਉਹਦੇ ਕੋਲੋਂ ਲੈ ਕੇ ਅਸੀਂ ਦੇ ਉਹਨੂੰ ਕੀ ਸਕਦੇ, ਕਿਉਂਕਿ ਅਸੀਂ ਤਾਂ ਉਹਦੇ ਮੰਗਤੇ, ਉਹਦੇ ਦਰ ਦੇ ਮੰਗਤੇ ਹਾਂ। ਇੱਕ ਮੰਗਤਾ ਇੱਕ ਕਿਸੇ ਅਮੀਰ ਕੋਲੋਂ, ਅਗਰ ਉਹ ਲੈਂਦਾ ਐਗਜ਼ਾਮਪਲ ਲਈ ਕੋਈ 1000 ਪਾਉਂਡ ਕਿਸੇ ਕੋਈ ਮੰਗ ਕੇ ਲੈਂਦਾ ਹੈ, ਉਹ ਉਹਨੂੰ ਵਿੱਚੋਂ 1 ਪਾਉਂਡ ਦੇ ਦੇਵੇ ਅਤੇ ਉਹ ਕਹੇ ਵੀ ਆਹ ਲੈ ਵੀ ਮੈਂ ਤਾਂ ਤੈਨੂੰ ਦੇ ਰਿਹਾ, ਦਾਨ ਕਰ ਰਿਹਾ, ਲਫ਼ਜ਼ ਇਹੋ ਜਿਹਾ ਵੀ ਕਈ ਵਾਰ ਯੂਜ਼ ਕੀਤੇ ਜਾਂਦੇ ਆ, ਪਰ ਉਹ ਬਿਲਕੁਲ ਹੀ ਬਿਲਕੁਲ ਸਾਡੀ ਅਗਿਆਨਤਾ ਹੈ। ਗੁਰੂ ਨੂੰ ਦਾਨ ਕੋਈ ਨਹੀਂ ਕਰ ਸਕਦਾ, ਅਸੀਂ ਤਾਂ ਉਹ ਤਾਂ ਦਾਤਾ ਹੈ, ਅਸੀਂ ਉਹਦੇ ਭਿਖਾਰੀ ਹਾਂ। ਅਸੀਂ ਤਾਂ ਉਹਦੇ ਕੋਲੋਂ ਉਹ ਤਾਂ ਦਿੰਦਾ ਹੀ ਹੈ ਸਾਨੂੰ, ਅਸੀਂ ਦੇ ਨਹੀਂ ਸਕਦੇ, ਅਸੀਂ ਤਾਂ ਲੈਂਦਿਆਂ ਲੈਂਦਿਆਂ ਹੀ ਖੱਪ ਮਰ ਜਾਣਾ। ਮੰਗਿਆ ਹੀ ਦੇਈ ਜਾਂਦਾ ਜੀ। ਇਸ ਕਰਕੇ ਗੁਰੂ ਨੂੰ ਅਸੀਂ ਨਹੀਂ ਦੇ ਰਹੇ, ਜਿਹੜਾ ਵੀ ਕੁਛ ਅਸੀਂ ਡੋਨੇਟ ਕਰ ਰਹੇ ਹਾਂ ਇਹ ਲਫ਼ਜ਼ ਜੇ ਕੋਈ ਵਰਤਦਾ ਹੈ ਤਾਂ ਅਗਿਆਨਤਾ ਦਾ ਵਿਸ਼ਾ ਹੈ। ਅਸੀਂ ਗੁਰਦੁਆਰੇ ਦੀ ਬਿਲਡਿੰਗ ਵਾਸਤੇ, ਗੁਰਦੁਆਰੇ ਦੇ ਲੰਗਰਾਂ ਵਾਸਤੇ ਕੋਈ ਹਿੱਸਾ ਪਾ ਰਹੇ ਹਾਂ ਅਤੇ ਉਹਨੂੰ ਅਸੀਂ ਸਤਿਗੁਰਾਂ ਨੇ ਦਸਵੰਧ
ਲਫ਼ਜ਼ ਵਰਤਿਆ ਕਿ ਹਾਂ ਵੀ ਉਹ ਭੱਲੇ ਦੇ ਕੰਮਾਂ ਦੇ ਵਾਸਤੇ, ਪਰ ਜੇਕਰ ਦਾਸ ਇਹ ਬੇਨਤੀ ਕਰਦੇ ਹੋ ਸਕਦਾ ਇਹਦੇ ਨਾਲ ਕਈ ਪ੍ਰਬੰਧਕ ਜਾਂ ਕਈ ਸੱਜਣ ਨਾਰਾਜ਼ ਹੋਣ, ਪਰ ਜਿੱਥੇ ਕਿਤੇ ਪੈਸਾ ਗੁਰਦੁਆਰੇ ਦੇ ਪ੍ਰਬੰਧਕ ਵੀ ਮਿਸਯੂਜ ਕਰਦੇ ਆ ਤਾਂ ਮੈਂ ਤਾਂ ਉੱਥੇ ਵੀ ਬੜਾ ਡਟ ਕੇ ਇਹ ਗੱਲ ਕਹਿੰਦਾ ਕਿ ਕਦੇ ਨਾ ਪੈਸਾ ਦਿਓ, ਕਿਉਂਕਿ ਗੁਰੂ ਸਾਹਿਬਾਨ ਨੇ ਸਾਨੂੰ ਜਿਸ ਵਾਸਤੇ ਡੋਨੇਸ਼ਨ ਦੇ ਲਈ ਜਾਂ ਦਸਵੰਧ ਦੀ ਗੱਲ ਕੀਤੀ ਹੈ ਉੱਥੇ ਨਾਲ ਨਾਲ ਅਕਲੀ ਕੀਜੇ ਦਾਨ ਦੀ ਗੱਲ ਵੀ ਕੀਤੀ ਹੈ ਕਿ ਅਕਲ ਦੇ ਨਾਲ ਦਾਨ ਕਰੋ ਜਿੱਥੇ ਲੋੜ ਹੈ। ਹੁਣ ਇੱਕ ਗਰੀਬ ਦੀ ਹੈਲਪ ਕਰਦੇ ਹੋਗੇ ਉਹ ਗੁਰੂ ਦੀ ਗੋਲਕ ਦੇ ਵਿੱਚ ਪਾਉਣ ਨਾਲੋਂ ਜ਼ਿਆਦਾ ਵਧੀਆ, ਕਿਉਂਕਿ ਗੁਰੂ ਸਾਹਿਬਾਨ ਨੇ ਇਹ ਪਹਿਲਾਂ ਤੋਂ ਹੀ ਇਹ ਕਹਿ ਸਕਦੇ ਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਇਸ ਕਰਕੇ ਜਿਹੜਾ ਦਾਨ ਪੁੰਨ ਕਰਨਾ ਆਪਾਂ ਸਮਝਦੇ ਹਾਂ, ਦਾਨ ਕਰਨ ਦੀ ਸਾਡੀ ਹੈਸੀਅਤ ਹੀ ਨਹੀਂ, ਪਰ ਫਿਰ ਵੀ ਜੇਕਰ ਕਿਤੇ ਲੋੜਵੰਦ ਆਪਾਂ ਲਫ਼ਜ਼ ਵਰਤ ਸਕਦੇ ਹਾਂ, ਜਿੱਥੇ ਜ਼ਰੂਰਤ ਹੈ ਉੱਥੇ ਅਗਰ ਤੁਹਾਡਾ ਪੈਸਾ ਤੁਹਾਡੇ ਤੁਹਾਨੂੰ ਪਰਮਾਤਮਾ ਨੇ ਦਿੱਤਾ ਹੈ ਲੇਕਿਨ ਅੱਗੇ ਇੱਕ ਕੋਈ ਜ਼ਰੂਰਤਮੰਦ ਹੈ ਉੱਥੇ ਉਹ ਪੈਸੇ ਨੂੰ ਵਰਤਿਆ ਜਾਵੇ ਤਾਂ ਉਹ ਤੁਹਾਡਾ ਕਿਸੇ ਅਰਥ ਲੱਗੇਗਾ। ਅੱਛਾ, ਉਸ ਤੋਂ ਅੱਗੇ ਆਈਏ ਕਿ ਅਸੀਂ ਇੱਕ ਪੌਂਡ ਮੱਥਾ ਟੇਕ ਕੇ ਅਰਦਾਸਾਂ ਕੀ ਕਰਦੇ ਹਾਂ, 10 ਪੌਂਡ ਮੱਥਾ ਟੇਕ ਕੇ ਅਰਦਾਸ ਕੀ ਕਰਦੇ ਹਾਂ। ਸਾਡੀਆਂ ਡਿਮਾਂਡਸ ਜਿੰਨੀਆਂ ਵੀ ਹੈ ਉਹ ਸਾਰੀਆਂ ਹੀ ਉਹਨਾਂ ਨਾਸ਼ਵਾਨ ਚੀਜ਼ਾਂ ਵਾਸਤੇ ਹੈ ਜਿਹੜੀਆਂ ਕਿ ਸਾਡੇ ਨਾਲ ਨਹੀਂ ਜਾਣੀਆਂ, ਇੱਥੇ ਰਹਿ ਜਾਣੀਆਂ। ਕਿਸੇ ਨੂੰ ਦੁੱਧ ਪੁੱਤ ਦੀ ਅਰਦਾਸ ਹੈ, ਕਿਸੇ ਨੂੰ ਮੇਰੀ ਨੌਕਰੀ ਮਿਲ ਜਾਵੇ, ਕਿਸੇ ਨੂੰ ਮੇਰੀ ਮੈਂ ਵਿੱਦਿਆ ਦੇ ਵਿੱਚੋਂ ਪਾਸ ਹੋ ਜਾਵਾਂ, ਸਾਰੀਆਂ ਦੁਨਿਆਵੀ ਡਿਮਾਂਡਸ ਹੈ ਤੇ ਉਹ ਸੋਚਦੇ ਕਿ ਬਸ ਇਹ 10 ਪੌਂਡ ਪਾ ਦਿੱਤੇ ਤੇ ਹੁਣ ਅੱਗੇ ਗਾਂ ਗੁਰੂ ਦਾ ਕੰਮ ਹੈ, ਉਹ ਮੈਂ ਹੁਣ ਪੇ ਕਰ ਦਿੱਤਾ ਹੈ ਫੀਸ ਤੇ ਅੱਗੇ ਗੁਰੂ ਹੁਣ ਇਹ ਮੇਰੀ ਜਿਹੜੀ ਉਹ ਲੋੜ ਪੂਰੀ ਕਰ ਦੇਵੇ। ਜਦਕਿ ਗੁਰੂ ਸਾਹਿਬਾਨ ਨੇ ਆਪਾਂ ਪਹਿਲੇ ਸਰਵਣ ਕਰ ਚੁੱਕੇ ਹਾਂ ਕਿ ਉਹ ਪਰਮਾਤਮਾ ਦੇ ਜਿਹੜੇ ਗੁਰਸਿੱਖ ਹੋਏ ਆ ਜਿਨ੍ਹਾਂ ਨੇ ਉਸ ਅਕਾਲ ਪੁਰਖ ਦੇ ਸਿਸਟਮ ਨੂੰ ਸਮਝ ਲਿਆ, ਜਿਨ੍ਹਾਂ ਨੇ ਜਿਹੜੇ ਉਹਨਾਂ ਦੇ ਗੁਰਸਿੱਖਾਂ ਨੇ ਵੀ ਬਾਣੀ ਨੂੰ ਸਮਝ ਲਿਆ ਤੇ ਉਹਨਾਂ ਨੇ ਕਦੇ ਵੀ ਦੁਨਿਆਵੀ ਚੀਜ਼ ਦੀ ਮੰਗ ਨਹੀਂ ਕੀਤੀ। ਆਪਣੇ ਕੋਲ ਸਮਾਂ ਸ਼ਾਇਦ ਯਾਦ ਦਿੰਦਾ ਜਾਂ ਨਹੀਂ, ਪਰ ਇੱਕ ਗੁਰੂ ਸਾਹਿਬਾਨ ਨੇ ਸਾਨੂੰ ਬੜੀ ਵੱਡੀ ਸਾਡੇ 'ਤੇ ਮਿਹਰ ਕੀਤੀ ਹੈ ਅਤੇ ਸਾਨੂੰ ਇਹ ਸਪਸ਼ਟ ਕਰ ਦਿੱਤਾ ਕਿ ਭਾਈ ਜੇਕਰ ਮੰਗਣਾ ਹੈ ਤਾਂ ਇਹੋ ਜਿਹੀ ਚੀਜ਼ ਮੰਗ ਜਿਹੜੀ ਤੇਰੇ ਨਾਲ ਜਾਣੀ, ਕਿਉਂਕਿ ਜਿਹੜੀਆਂ ਦੁਨਿਆਵੀ ਚੀਜ਼ਾਂ ਅਸੀਂ ਜਿਹਨਾਂ ਪਦਾਰਥਾਂ ਨੂੰ ਆਪਾਂ ਅੱਖਾਂ ਦੇ ਨਾਲ ਦੇਖਦੇ ਹਾਂ ਉਹ ਸਾਰੀਆਂ ਹੀ ਨਾਸ਼ਵਾਨ ਨੇ, ਉਹ ਇੱਕ ਦਿਨ ਖਤਮ ਹੋ ਜਾਣੀ ਹੈ। ਇਹ ਸਰੀਰ ਜਿਹਨੂੰ ਅਸੀਂ ਬੜਾ ਪਿਆਰ ਦੇ ਨਾਲ ਪਾਲਦੇ ਸੰਭਾਲਦੇ ਰਹਿੰਦੇ ਹਾਂ, ਅਖੀਰ ਵੇਲੇ ਇਹਨੇ ਵੀ ਸਾਥ ਛੱਡ ਜਾਣਾ। ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ? ਬਾਕੀ ਚੀਜ਼ਾਂ ਤਾਂ ਇਸ ਤੋਂ ਤਾਂ ਜ਼ਿਆਦਾ ਨਜ਼ਦੀਕ ਨਹੀਂ ਨਾ ਹੋ ਸਕਦੀਆਂ ਕਿ ਜਦੋਂ ਆਤਮਾ ਹੀ ਨੇ ਇਹ ਸਰੀਰ ਨੂੰ ਛੱਡ ਜਾਣਾ ਅਤੇ ਸਰੀਰ ਨੇ ਤੁਹਾਡੇ ਨਾਲ ਨਹੀਂ ਜਾਣਾ, ਅਤੇ ਉਸ ਵੇਲੇ ਫਿਰ ਬਾਕੀ ਜਿਹੜੀਆਂ ਚੀਜ਼ਾਂ ਹੈ ਉਹ ਤਾਂ ਅੰਡਰਸਟੈਂਡੇਬਲ ਹੀ ਹੈ, ਕਿਉਂਕਿ ਗੁਰੂ ਸਾਹਿਬਾਨ ਨੇ ਇੱਕ ਵਾਰੀ ਉਹ ਆਪਣੇ ਸਾਖੀ ਆਮ ਪ੍ਰਚਲਿਤ ਹੁੰਦੀ ਹੈ ਵੀ ਇੱਕ ਵੀ ਰਾਜਾ ਸੀ, ਉਹਨੇ ਬੜਾ ਪੈਸਾ ਇਕੱਠਾ ਕੀਤਾ ਹੋਇਆ ਸੀ ਅਤੇ ਉਹਨਾਂ ਨੇ ਗਰੀਬ ਜਨਤਾ ਨੂੰ ਤੰਗ ਕਰ ਕਰਕੇ ਸਾਰਾ ਪੈਸਾ ਇਕੱਤਰ ਕਰ ਲਿਆ ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹੋ ਜਿਹੇ ਲੋਕਾਂ ਦਾ ਉਧਾਰ ਕਰਨ ਵਾਸਤੇ ਪਹੁੰਚਦੇ ਰਹੇ ਹਰ ਜਗ੍ਹਾ ਅਤੇ ਉਹਨਾਂ ਨੂੰ ਆਖਦੇ ਵੀ ਭਈਆ ਸੂਈ ਲੈ ਲਾ ਅਤੇ ਮੈਨੂੰ ਅੱਗੇ ਜਾ ਕੇ ਦਰਗਾਹ ਦੇ ਵਿੱਚ ਦੇ ਦੇ। ਹੁਣ ਉਹਨੇ ਫੜ ਲਈ ਕਿਉਂਕਿ ਉਹ ਤਾਂ ਲਾਲਚੀ ਸੀ, ਉਹ ਹਰ ਚੀਜ਼ ਹੀ ਇਕੱਠੀ ਕਰੀ ਜਾਂਦਾ ਸੀ, ਕੋਈ ਚੀਜ਼ ਵੀ ਹੋਵੇ ਉਹਨੇ ਕਹਿਣਾ ਕੋਈ ਗੱਲ ਹੀ ਨਹੀਂ ਅਤੇ ਜਾ ਕੇ ਉਹਨੇ ਆਪਣੀ ਘਰਵਾਲੀ ਦੇ ਨਾਲ ਗੱਲਬਾਤ ਕੀਤੀ ਕਿ ਆਹ ਇੱਕ ਫਕੀਰ ਆਇਆ, ਉਹਨਾਂ ਨੇ ਆਹ ਸੂਈ ਦਿੱਤੀ ਹੈ, ਕਹਿੰਦੇ ਅੱਗੇ ਜਾ ਕੇ ਫਿਰ ਮੈਨੂੰ ਤੂੰ ਦੇ ਦੇਈ, ਵੀ ਫਿਰ ਲੋੜ ਪਈ ਤਾਂ ਲੈ ਲਵਾਂਗੇ। ਉਹਨੇ ਉਹਨੂੰ ਸਮਝਾਇਆ ਭਾਈ ਇਹ ਤੂੰ ਸੂਈ ਨਾਲ ਕਿੱਦਾਂ ਲਿਜਾ ਸਕਦਾ, ਇਹ ਸੂਈ ਨਾਲ ਨਹੀਂ ਲਿਜਾ ਸਕਦਾ, ਇਸ ਕਰਕੇ ਤੂੰ ਇਹ ਗਲਤੀ ਨਾ ਕਰ, ਅੱਗੇ ਜਾ ਕੇ ਤੈਨੂੰ ਤੂੰ ਕਿੱਥੋਂ ਦੇਣੀ ਹੈ ਕਿਉਂਕਿ ਨਾਲ ਤਾਂ ਜਾ ਨਹੀਂ ਸਕਦੀ। ਤਾਂ ਫਿਰ ਉਹ ਜਾ ਕੇ ਵਾਪਸ ਗਿਆ ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਿਹਾ ਕਿ ਨਹੀਂ ਜੀ ਮੈਂ ਇਹ ਨਾਲ ਨਹੀਂ ਲੈ ਕੇ ਜਾ ਸਕਦਾ। ਤਾਂ ਫਿਰ ਉਹਨੂੰ ਦੱਸਿਆ ਤੂੰ ਜਿਹੜਾ ਇੰਨਾ ਧਨ ਇਕੱਠਾ ਕੀਤਾ ਹੈ ਅਤੇ ਇਹਨਾਂ ਲੋਕਾਂ ਦੇ ਦਾ ਖੂਨ ਚੂਸ ਚੂਸ ਕੇ ਲੋਕਾਂ ਨੂੰ ਤੰਗ ਕਰਕੇ ਇਹ ਤੂੰ ਉਹਨਾਂ ਦੀਆਂ ਵੱਧ ਅਸੀਸਾਂ ਲੈ ਰਿਹਾ ਅਤੇ ਇਹ ਤੇਰੇ ਨਾਲ ਚੱਲ ਜਾਣਾ, ਗੱਲ ਤਾਂ ਉਹਨਾਂ ਨੂੰ ਸੋਝੀ ਦੇਣ ਦੀ ਸੀ, ਸਮਝਾਉਣ ਵਾਸਤੇ ਸੀ। ਅਤੇ ਫਿਰ ਉਹਨੂੰ ਜਦੋਂ ਸਮਝ ਆ ਗਈ ਤਾਂ ਫਿਰ ਚਰਨੀ ਪੈ ਗਿਆ ਕਿ ਦੱਸੋ ਜੀ ਫਿਰ ਹੁਣ ਮੈਂ ਕੀ ਕਰਾਂ। ਅਤੇ ਫਿਰ ਗੁਰੂ ਸਾਹਿਬਾਂ ਨੇ ਆਖਿਆ ਕਿ ਤੂੰ ਭਾਈ ਗਰੀਬਾਂ ਨੂੰ ਲੰਗਰ ਪਾਣੀ ਛਕਾ,
ਗਰੀਬਾਂ ਦੀ ਮਦਦ ਕਰ, ਇਹ ਪੈਸਾ ਜਿਹੜਾ ਗਰੀਬਾਂ ਦੇ ਕੰਮ ਆਵੇ, ਉਹ ਖੁਸ਼ ਹੋਣ, ਤੈਨੂੰ ਅਸੀਸਾਂ ਦੇਣ ਤੇ ਤੇਰਾ ਅੱਗੇ ਭਲਾ ਹੋਏ। ਗਿਆਨੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰਾ ਟਾਈਮ ਹੋ ਗਿਆ ਆਪਣਾ, ਹੁਣ ਅਗਾਂਹ ਅਗਲੇ ਐਪੀਸੋਡ ਦੇ ਵਿੱਚ ਆਪਾਂ ਮਤਲਬ ਸੰਗਤਾਂ ਦੇ ਨਾਲ ਹੋਰ ਵਿਚਾਰ ਸਾਂਝੇ ਕਰਾਂਗੇ ਦਰਸ਼ਕਾਂ ਦਾ, ਅਤੇ ਗਿਆਨੀ ਜੀ ਹੁਣੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।